हाँ जी, वाहेगुरु जी का खालसा, वाहेगुरु जी की फतेह। सो गुरु प्यारे हाजरा, जिंद बुराली चैनल ते पेज उत्ते तुहाडा स्वागत है। ते अज आपां एक अनोखी घटना तुहानू सुनाउण जा रहे हां। केसां दा ते दाढ़ी दा साडे लई की महत्व है, इहदे नाल जुड़ी हुई एक घटना तुहानू दसदे हां। सच्ची घटना है, प्रोफेसर गंगा सिंह दे बारे तुसीं सुणिआ ही होऊगा। ते बड़े उग्गे गुणी ज्ञानी कह लिए भी एक धर्म इतिहासकार सिख धर्म दे, ते कह लिए भी सिख धर्म दे ज्ञाता भी आपां कह सकदे हां, इतिहासकार एक बेनज़ीर बुलारे भी आपां उन्हां नूं कह सकदे हां, प्रोफेसर गंगा सिंह। प्रोफेसर गंगा सिंह वो शख्स हैं जिन्होंने महात्मा गांधी नूं जवाब दिता सीगा ठोक के। सो प्रोफेसर गंगा सिंह अमरीका गए तां एक गोरी नूं उन्हां दे नाल प्रेम हो गया। तां प्रोफेसर गंगा सिंह ने उस गोरी नूं खुश करन लई अपने केस कतल करवाते कि शायद ये लुक च वो मैनू होर प्यार करूगी, है ना। क्योंकि जिवें कि अज दी जो सिचुएशन है, तुसीं समझ सकदे कि मुंडे हैं जिहड़े सिर्फ दूजी कुड़ियों नूं प्रभावित करन लई केस कटाउने, इहदे विच कोई दो राय नहीं। असीं भी कटाउंदे सीगे, ये सच आ, इहनूं कबूलो, इहनूं कबूलना पैणा कि असीं कुड़ियां नूं सोहणा देखण लई अपने केस कटाउने ते स्टाइल बनाउने हैं, ठीक है। पर यह समय की बर्बादी है, तो गुरु नाल धरो भी है। तो वो प्रोफेसर गंगा सिंह ने की किया, अपने केस कटवाते कि मैं गोरी नूं शहर होर सोहना लगा। तो जदों अगले दिन वो गोरी दे कोल गया तो गोरी ने उहदा सिर मूँह मुन्निया होया देखिया तो चुप चुपीते बिना गल कीते उत्थों गोरी चले गई, मतलब कि इग्नोर करता उन्हों प्रोफेसर गंगा सिंह नूं। ओह तो बिना वो कदे भी उहदे नेड़े ना आई गोरी। सो एक दिन प्रोफेसर गंगा सिंह विशेष तौर पर उन्होंने मिलन गए कि पुछा ना सही कि मसला की है ना। तो गोरी दे घर गया तो गोरी ने उहदे वल कोई दिलचस्पी ना दिखाई, कोई इंट्रस्ट नहीं रहा उन्हों। तो प्रोफेसर ने इहदा कारण पुछया कि इहदा कारण की है। तां गोरी ने कहा कि तेरे केस दाढ़ी वाले सरूप दे विच मैनू मेरे इष्ट ईसा दे दर्शन हुंदे सन, जिस करके मैं तैनू बेहद प्यार करदी सी, पर केस कटवाउण मगरों तेरे विचों ईसा अलोप हो चुका ते मेरा इश्क ईसा नाल सी, ते केस कटवाउण कारण ओह हुण तेरे विचों मैनू नहीं दिस रहा, इसलिए तू मेरे लिए हुण कोई खास खिच नहीं रखता हैगा। नतीजे वजों मैं तेरी संगत दे विच अपना होर समा नष्ट नहीं कर सकती। सो इत्थे कि शेर भी आपां याद करते हैं, शायर कहिंदा कि उस शोक दी खातर हम मुस्लिम से हुए हिंदू और जालिम को मेरी जिद पर इस्लाम पसंद आया। ये प्रोफेसर गंगा सिंह नाल होई। सो गंगा सिंह जदों अपना सिर मूँह मना के अपनी अपने घर गया, अपनी बीवी दे सन्मुख होया, तो उन्हें भी उन्होंने नकारता, कबूलन तो ना करती। हुण इत्थे एक होर शेर लिखिया लेखक ने, कहिंदा ना खुदा ही मिला ना विसाले सनम, ना इधर के रहे ना उधर के रहे। सो ये वार्तालाप हुई अमरीका दे विच प्रोफेसर गंगा सिंह दे नाल। सो केस गुरु की मोहर है, भाई तारू सिंह ने सिक्खी ली केस नहीं कतल करवाए, खोपरी लुहाती थी। सो मैं इत्थे इक्को गल कहनी चाहूँगा कि औरत अते मर्द इन्हां दोहां नूं अलग अलग रखिया उस परमात्मा ने, है ना। औरत दे मूँह ते दाढ़ी नहीं है, मर्द दे मूँह ते दाढ़ा है, ठीक है जी। सो ये फर्क रखिया गुरु महाराज ने, मर्द की पहचान केस दाढ़ी दे नाल है, ठीक है जी। सो पर असीं अज दुख नाल कहना पै रहा कि असीं नाल तां पैसे दिंदे हाँ दुकान वाले नूं, ते नाले उहनूं कहने कि मैनू शेर दी जगह मैनू भेड़ बना दे, मेरी जो दाढ़ी इहनूं कट दे। सो ये बड़ी दुख दी गल आ, बब्बर शेर दे दाढ़ी हुंदी आ तां उहदी अलग पहचान है, इसलिए उहनूं बब्बर शेर कहा जांदा। सो सिंह है जिहड़ा, सिंह नूं, सिंह दा अर्थ भी शेर है कि फलाना सिंह
ਸਿੰਘ ਦਾ ਮਤਲਬ ਸ਼ੇਰ ਹੁੰਦਾ। ਸੋ ਗੁਰੂ ਸਾਹਿਬ ਦਾ ਸ਼ੇਰ ਬਣਾਇਆ ਸੀ ਅਸੀਂ ਆਪਣੇ ਹੱਥੀਂ, ਆਪਣੀ ਕਹਿ ਲਈਏ ਵਜ੍ਹਾ ਵਿਗਾੜ ਕੇ ਆਪਾਂ ਭੇਡ ਵਾਂਗੂ ਮੁੰਨ ਹੋ ਜਾਂਦੇ ਅਤੇ ਨਾਲੇ ਪੈਸੇ ਦੇ ਕੇ ਆਉਂਦੇ ਨਾ ਜੀ ਨੂੰ। ਕੌੜਾ ਸੱਚ ਹੈ ਯਾਰ, ਇਹਨੂੰ ਕਬੂਲਣਾ ਪੈਣਾ। ਠੀਕ ਆ, ਅਸੀਂ ਵੀ ਘਟਾਉਂਦੇ ਸੀ ਕੇਸ, ਲੇਕਿਨ ਯਾਰ ਪਤਾ ਲੱਗ ਗਿਆ ਕਿ ਨਹੀਂ ਇਹ ਗਲਤ ਹੈ ਗੱਲ। ਮਰਦ ਦੀ ਸੂਰਤ ਹੈ ਜਿਹੜੀ, ਇਹ ਪਰਮਾਤਮਾ ਨੇ ਅਲੱਗ ਦਿੱਤੀ ਹੈ ਇੱਕ, ਅਤੇ ਮਰਦ ਕੇਸ ਦਾੜੀ ਨਾਲੇ ਸੋਭਦੇ ਹਾਂ, ਉਹਨਾਂ ਦੀ ਪਹਿਚਾਣ ਹੈ ਦਾੜੀ ਨਾਲ। ਨਹੀਂ ਤਾਂ ਔਰਤਾਂ ਦੇ ਦਾੜੀ ਨਹੀਂ ਹੁੰਦੀ, ਅਤੇ ਮਰਦ ਜਿਹੜੀ ਆਪਣੀ ਸ਼ਕਲ ਬਣਾ ਲੈਣੇ ਉਹ ਵੀ ਔਰਤ ਵਰਗੇ ਬਣ ਜਾਂਦੇ। ਸੋ ਸਿਰਫ ਇੱਕ ਕੁੜੀਆਂ ਨੂੰ ਪ੍ਰਭਾਵਿਤ ਕਰਨ ਲਈ, ਹੋਰ ਗੱਲ ਕੋਈ ਨਹੀਂ ਹੈਗੀ। ਸੋ ਇਹ ਕੌੜਾ ਸੱਚ ਹੈ। ਮੈਨੂੰ ਤੁਸੀਂ ਕਹਿ ਸਕਦੇ ਹੋ ਕਿ ਹਾਂ ਇੱਦਾਂ ਬੋਲਦਾ, ਪਰ ਆਪਣੀ ਆਤਮਾ ਨੂੰ ਕਿਵੇਂ ਜਵਾਬ ਦਿਓਗੇ? ਉਹ ਤੋਂ ਤਾਂ ਤੁਸੀਂ ਲੁਕੋ ਨਹੀਂ ਨਾ ਸਕਦੇ। ਸੱਚ ਨੇ ਸੱਚ ਰਹਿਣਾ, ਝੂਠ ਨਹੀਂ। ਸੋ ਵੀਰੋ ਆਓ, ਪਹਿਚਾਣੋ ਆਪਣੇ ਗੁਰੂ ਦੇ ਹੁਕਮ ਨੂੰ। ਉੱਦਾਂ ਅਸੀਂ ਸਿੱਖੀ ਸਿੱਖੀ ਕੂਕੀ ਜਾਂਦੇ, ਲੇਕਿਨ ਇੱਧਰੋਂ ਅਸੀਂ ਜੀਰੋ ਹਾਂ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਕਿਹਾ ਕਰਦੇ ਸਨ ਕਿ ਜਿਹਦੀ ਸ਼ਕਲ ਆਪਣੇ ਪਿਓ ਨਾਲ ਨਾ ਮਿਲਦੀ ਹੋਵੇ ਉਹਨੂੰ ਕੀ ਕਹਿੰਦੇ ਆ, ਹੈ ਨਾ? ਉਹ ਬਚਨ ਕਿਸੇ ਨੂੰ ਯਾਦ ਨਹੀਂ। ਆਪਣੇ ਕੋਲ ਸਿਰਫ ਇੱਕੋ ਬਚਨ ਜਾ ਰਹੇ ਸੰਤਾਂ ਦੇ ਕਿ ਅਸੀਂ ਖਾਲਿਸਤਾਨ ਬਣਾਉਣਾ। ਸੰਤ ਕਹਿੰਦੇ ਪਹਿਲਾਂ ਖਾਲਸੇ ਤਾਂ ਬਣ ਜਾਓ, ਖਾਲਿਸਤਾਨ ਤਾਂ ਆਪੇ ਬਣ ਜਾਣਾ, ਹੈ ਨਾ? ਤਾਂ ਅੱਜ ਸਾਡੀ ਦਸ਼ਾ ਵੀ ਤਾਂ ਹੀ ਹੋ ਰਹੀ ਹੈ। ਜੇ ਅਸੀਂ ਹੁਣ ਇੱਕ ਪੁੱਤਰ ਹੈ ਆਪਣੇ ਬਾਪ ਦੇ ਕਹਿਣੇ 'ਚ ਨਹੀਂ ਚੱਲਦਾ ਤਾਂ ਬਾਪ ਨੂੰ ਬੇਦਖਲੇ ਕਰੂਗਾ। ਸੋ ਅੱਜ ਅਸੀਂ ਹੋਂਦ ਦੀ ਲੜਾਈ ਲੜ ਰਹੇ ਹਾਂ ਕਿ ਸਾਡੀ ਹੋਂਦ ਹੋਂਦ ਗਈ, ਸਾਡੀ ਮਰ ਗਏ ਮਾਰਦੇ। ਅਸੀਂ ਮਰੇ ਕਿਉਂ ਹਾਂ? ਅਸੀਂ ਖੁਦ ਮਰੇ ਹਾਂ, ਅਸੀਂ ਦੋਸ਼ ਸਰਕਾਰਾਂ ਨੂੰ ਦਿੰਦੇ। ਇੱਥੇ ਮੈਂ ਦੱਸ ਦੇਣਾ ਚਾਹੁੰਦਾ ਵਿਸ਼ੇਸ਼ ਤੌਰ 'ਤੇ ਕਿ ਮੈਂ ਸਰਕਾਰਾਂ ਨੂੰ ਬਰੀ ਨਹੀਂ ਕਰਦਾ ਹੈਗਾ, ਲੇਕਿਨ ਇਹ ਵੀ ਸੋਚਣ ਵਾਲੀ ਗੱਲ ਹੈ ਕਿ ਸਰਕਾਰਾਂ ਤੁਹਾਨੂੰ ਸੁਪਨੇ 'ਚ ਆ ਕੇ ਤਾਂ ਨਹੀਂ ਕਹਿੰਦੀਆਂ ਕਿ ਤੁਸੀਂ ਆਪਣੀ ਕੇਸ ਦਾੜੀ ਕਟਾ ਦਿਉ। ਕੀ ਤੁਹਾਨੂੰ ਧੱਕੇ ਨਾਲ ਲਾਈਵ ਕੋਲ ਬਿਠਾ ਕੇ ਆਉਂਦੀਆਂ ਸਰਕਾਰਾਂ? ਕੀ ਤੁਹਾਨੂੰ ਗੁਰਬਾਣੀ ਪੜ੍ਹਨ ਤੋਂ ਰੋਕਦੀਆਂ ਸਰਕਾਰਾਂ? ਕੀ ਆਪਣੇ ਗ੍ਰੰਥ ਪੜ੍ਹਨ ਤੋਂ ਰੋਕਦੀਆਂ? ਕੀ ਤੁਹਾਨੂੰ ਕਹਿਣੀਆਂ ਕਿ ਨਾਈ ਕੋਲ ਜਾ ਕੇ ਕੇਸ ਕਟਾਇਆ? ਕੀ ਤੁਹਾਨੂੰ ਸਰਕਾਰਾਂ ਕਹਿਣੀਆਂ ਕਿ ਸ਼ਾਮ ਨੂੰ ਪੈਗ ਲਾ? ਨਹੀਂ ਕਹਿੰਦੀਆਂ। ਕਮੀਆਂ ਅਸੀਂ ਕਦੋਂ ਕਬੂਲ ਕਰਾਂਗੇ ਦੱਸੋ? ਔਰ ਮੈਂ ਦਾਅਵੇ ਨਾਲ ਲਿਖ ਕੇ ਦਿੰਦਾ, ਜਿੱਦਣ ਪੰਜਾਬ ਬਾਣੀ ਅਤੇ ਬਾਣੇ ਦਾ ਧਾਰਨੀ ਬਣ ਗਿਆ, ਦਿੱਲੀ ਸ਼ਾਮ ਨੂੰ ਤੁਹਾਡੇ ਪੈਰਾਂ 'ਚ ਹੋਊਗੀ। ਇਹ ਵੀਡੀਓ ਨੋਟ ਕਰ ਲਿਓ ਭਾਵੇਂ, ਕਿਉਂਕਿ ਗੁਰੂ ਸਾਹਿਬ ਨੇ ਬਾਦਸ਼ਾਹੀਆਂ ਬਖਸ਼ੀਆਂ ਸੀ ਕਿਹਨਾਂ ਨੂੰ? ਆਪਣੇ ਸਿੰਘਾਂ ਨੂੰ। ਅਤੇ ਹੁਣ ਸਿੰਘ ਕਿਹੜੇ? ਕੋਈ ਵੀ ਨਹੀਂ। ਉਹ ਅਸੀਂ ਹੋਂਦ ਦੀ ਲੜਾਈ ਲੜਦੇ ਹਾਂ। ਤੁਹਾਡੀ ਹੋਂਦ ਹੈ ਕੀ? ਤੁਹਾਨੂੰ ਤਾਂ ਇਹੀ ਨਹੀਂ ਪਤਾ ਕਿ ਤੁਹਾਡੀ ਹੋਂਦ ਕਾਹਦੇ ਨਾਲ, ਅਤੇ ਤੁਹਾਡੀ ਜਿਹੜੀ ਆਉਣ ਵਾਲੀ ਨਸਲ ਉਹ ਕਿੱਥੇ ਚਲੇ ਗਈ? ਅੱਜ ਕਲਾਕਾਰਾਂ ਨੇ ਤੁਹਾਨੂੰ ਖਤਮ ਕਰਤਾ। ਹੋਂਦ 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 ਕਲਾਕਾਰ ਵੀ ਲੜ ਰਹੇ ਹੈ। ਮੈਂ ਤਾਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਤੁਹਾਨੂੰ ਲੋਕ ਫੋਲੋ ਕਰਦੇ ਹੈ, ਜੇ ਤੁਸੀਂ ਉਹਨੀ ਆਪਣੀ ਹੋਂਦ ਨੂੰ ਪਛਾਣ ਸਕੇ, ਸਾਬਰ ਸੂਰਤ ਬਣੋ, ਗੁਰੂ ਦੀ ਸ਼ਰਨ 'ਚ ਆਓ, ਬਾਣੇ ਨਾਲ ਜੁੜੋ, ਬਾਣੀ ਨਾਲ ਜੁੜੋ, ਅਤੇ ਲੋਕਾਂ ਨੂੰ ਦੱਸੋ। ਸ਼ਾਮ ਨੂੰ ਦਿੱਲੀ ਝੁਕੂਗੀ, ਪਰ ਅਸੀਂ ਨਹੀਂ। ਅਸੀਂ ਆਪਣੀ ਸਿਰਫ ਇੱਕ ਪਬਲਿਸਿਟੀ, ਪੈਸਾ, ਇਹ ਮੁੱਖ ਰੱਖਿਆ ਹੋਇਆ। ਅੱਜ ਸਾਡੀ ਹਾਲਤ ਇਹ ਆ ਕਿ ਅਸੀਂ ਧਰਨਿਆਂ 'ਚ ਜਾਂਦੇ ਹਾਂ, ਉੱਥੇ ਮੈਂ ਇੱਕ ਫੜਿਆ ਪਾਉਂਦਾ ਮੇਰੇ ਵਰਗੇ ਨੇ, ਤਕਰੀਰਾਂ ਕਰਨੀਆਂ, ਘਰ ਨੂੰ ਆ ਜਾਣਾ, ਬਸ ਇਹੀ ਆ। ਉਹ ਲੋਕਾਂ ਨੇ ਵੀਡੀਓਜ਼ ਬਣਾਉਣੀਆਂ, ਨੈੱਟ 'ਤੇ ਚਾੜਨੀਆਂ, ਚਲੋ ਲੋਕਾਂ ਨੇ ਦੇਖਣੀਆਂ, ਥੱਲੇ ਕਮੈਂਟ ਕਰਨੇ, ਬਸ ਰੋਟੀ ਖਾਲੀ ਸੌ ਗਏ। ਇਹ ਸੱਚ ਹੈ ਬਾਈ, ਜਿੰਨਾ ਮਰਜ਼ੀ ਤੁਸੀਂ ਮੈਨੂੰ ਕਹੀ ਜਾਓ, ਪਰ ਇਹ ਸੱਚਾਈ ਨੂੰ ਕਬੂਲਣਾ ਪੈਣਾ। ਠੀਕ ਆ। ਸੋ ਜਦੋਂ ਤੱਕ ਕੇਸ ਦਾੜੀਆਂ ਰੱਖਦੇ ਨਹੀਂ, ਖਾਲਸੇ ਦੀ ਸ਼ਰਨ 'ਚ ਆਉਂਦੇ ਨਹੀਂ, ਉਦੋਂ ਤੱਕ ਜੁੱਤੀਆਂ ਪੈਂਦੀਆਂ ਰਹਿਣੀਆਂ ਹੈ। ਆਪਾਂ 84 ਦੀ ਗੱਲ ਕਰ ਰਹੇ ਹਾਂ। 84 ਦੇ ਵਿੱਚ ਉਹਨਾਂ ਲੋਕਾਂ ਨਾਲ ਧੱਕਾ ਹੋਇਆ ਜਿਨ੍ਹਾਂ ਨੇ ਨਾ ਬਾਣਾ, ਨਾ ਬਾਣੀ, ਨਾ ਸ਼ਸਤਰ ਰੱਖੇ ਕੋਲ। ਫਿਰ ਬਾਈ ਜੁੱਤੀਆਂ ਤਾਂ ਪਹਿਣੀ ਸੀ, ਇਹ ਵੀ ਕੌੜਾ ਸੱਚ ਹੈ। ਠੀਕ ਆ। ਅਤੇ ਜਿੱਥੇ ਜਿੱਥੇ 84 ਦੇ ਵਿੱਚ ਲੋਕਾਂ ਨੇ ਸ਼ਸਤਰ ਚੁੱਕੇ, ਸਿੰਘਾਂ ਨੇ, ਜਿਹੜੇ ਸਿੰਘ ਸੀ ਉਹਨਾਂ ਦੇ ਅੱਗੇ ਅੱਗੇ ਭੀੜ ਭੱਜੀ ਹੈ, ਇਤਿਹਾਸ ਗਵਾਹ ਹੈ। ਠੀਕ ਹੈ ਜੀ। ਸੋ ਬਾਣੀ, ਬਾਣਾ, ਸ਼ਸਤਰ, ਇਹ ਸਾਡੇ ਸਾਰਾ ਕੁਛ ਹੈ। ਇਹ ਤੋਂ ਬਿਨਾਂ ਤੁਹਾਡੀ ਹੋਂਦ ਨਹੀਂ ਹੈ ਯਾਰ। ਠੀਕ ਆ। ਇਹ ਨਾ ਸੋਚਿਆ ਕਰੋ ਕਿ ਤੁਸੀਂ। ਅੱਛਾ, ਇੱਕ ਗੱਲ ਹੋਰ ਵੀ ਹੈ ਹੈਰਾਨੀ ਦੀ ਕਿ ਨੈਗੇਟਿਵ ਲੋਕ ਸੋਚਦੇ ਜ਼ਿਆਦਾ। ਲੋਕ ਪਤਾ ਕੀ ਕਹਿੰਦੇ? ਉੱਲ ਯਾਰ, ਫਲਾਣੇ ਨੇ ਵੀ ਦਾੜੀ ਕੇਸ ਰੱਖੇ ਅਤੇ ਉਹ ਕਿਹੜਾ ਬਹੁਤ ਸਿੱਖ ਬਣ ਗਿਆ, ਉਹ ਆਪਦੇ ਕੋਈ ਇਹੋ ਜਿਹੇ ਕੰਮ ਕਰਦਾ ਫਿਰਦਾ। ਅਸੀਂ ਨੈਗੇਟਿਵ ਲੋਕਾਂ ਦੀਆਂ ਉਦਾਹਰਨਾਂ ਦੇ ਰਹੇ ਹਾਂ। ਸਾਡੀ ਤਰਾਸਦੀ ਦੇਖੋ ਕੀ ਆ।
ਸਾਡਾ ਦੁਖਾਂਤ ਦੇਖੋ ਕੀ ਆ। ਅਸੀਂ ਨੈਗੇਟਿਵ ਲੋਕਾਂ ਦੀਆਂ ਉਦਾਹਰਨਾਂ ਦੇ ਰਹੇ ਹਾਂ ਸਿਰਫ ਇੱਕ ਕੇਸ ਦਾੜੀ ਮਨਾਉਣ ਲਈ ਕਿ ਕੇਸ ਦਾੜੀ ਰੱਖਣ ਨਾਲ ਕਿਹੜੇ ਸਿੱਖ ਬਣ ਜਾਂਦਾ। ਅਸੀਂ ਭਾਈ ਤਾਰੂ ਸਿੰਘ ਦੀ ਗੱਲ ਹੀ ਨਹੀਂ ਕਰਦੇ, ਪੋਜ਼ਿਟਿਵ ਉਦਾਹਰਨਾਂ ਅਸੀਂ ਦਿੰਦੇ ਹੀ ਨਹੀਂ। ਬਾਬਾ ਦੀਪ ਸਿੰਘ ਦੀ ਅਸੀਂ ਗੱਲ ਨਹੀਂ ਕਰਦੇ ਕਿ ਜਿਨ੍ਹਾਂ ਨੇ ਕੇਸ ਦਾੜੀਆਂ ਦੇ ਖਾਤਰ ਕੁਰਬਾਨੀਆਂ ਕੀਤੀਆਂ। ਹੈਂ ਬਾਬਾ ਬੰਦਾ ਸਿੰਘ ਬਹਾਦਰ, ਬਘੇਲ ਸਿੰਘ, ਸਾਰੇ ਹੀ ਸਿੰਘ ਯਾਰ A to Z ਕੇਸ ਦਾੜੀਆਂ ਲਈ ਜਿਨ੍ਹਾਂ ਨੇ ਆਪਣੇ ਖੋਪਰੀਆਂ ਲੁਹਾਤੀਆਂ, ਉਹਨਾਂ ਦੀਆਂ ਉਦਾਹਰਣਾਂ ਨਹੀਂ ਦੇ ਰਹੇ। ਅਸੀਂ ਉਦਾਹਰਣਾਂ ਦੇ ਰਹੇ ਹਾਂ ਜਿਹੜੇ ਸਿੱਖੀ ਵਿੱਚੋਂ ਫੇਲ ਹੋ ਚੁੱਕੇ ਹਾਂ। ਤਾਂ ਫਿਰ ਇਹ ਤੋਂ ਮੈਂ ਕਹਿੰਦਾ ਮਾੜੀ ਦਸ਼ਾ ਤੁਹਾਡੀ ਕੀ ਹੋਊਗੀ? ਮੈਂ ਨਹੀਂ ਸਮਝਦਾ ਕਿ ਤੁਸੀਂ ਕਿਸੇ ਕੌਮ 'ਚ ਆਉਂਦੇ ਹੋ, ਸਿੱਧੀ ਜੀ ਗੱਲ ਆ। ਕਿਉਂਕਿ ਮੁਸਲਮਾਨ ਕਲਮਾ ਪੜ੍ਹਦਾ, ਠੀਕ ਆ, ਨਮਾਜ਼ ਪੜ੍ਹਦਾ, ਕੁਰਾਨ ਪੜ੍ਹਦਾ, ਆਪਣੇ ਅਸੂਲਾਂ 'ਤੇ ਚੱਲਦਾ, ਉਹਨਾਂ ਨੂੰ ਤਾਂ ਕੋਈ ਰੌਲਾ ਨਹੀਂ ਹੈ ਕੇਸ ਦਾੜੀਆਂ ਮਨਾਉਣ ਦਾ, ਹੈ ਨਾ। ਹਿੰਦੂ, ਉਹਨਾਂ ਨੂੰ ਵੀ ਕੋਈ ਰੌਲਾ ਨਹੀਂ, ਕੋਈ ਚੱਕਰ ਨਹੀਂ। ਸਿੱਖ ਇੱਕ ਅਜਿਹੀ ਕੌਮ ਹੈ ਜਿਹੜੀ ਕਿਸੇ 'ਚ ਵੀ ਨਹੀਂ ਆਉਂਦੀ, ਨਾ ਹਿੰਦੂਆਂ 'ਚ, ਨਾ ਮੁਸਲਮਾਨਾਂ 'ਚ, ਨਾ ਸਿੱਖਾਂ 'ਚ। ਤੁਸੀਂ ਕਿਹੜੇ ਮੂੰਹ ਨਾਲ ਸਿੱਖ ਕਹਿੰਦੇ ਆਪਣੇ ਆਪ ਨੂੰ, ਦੱਸੋ ਤਾਂ ਸਹੀ। ਸਿੱਖ ਦੀ ਇੱਕ ਅਲੱਗ ਪਹਿਚਾਣ ਹੈ। ਇੱਕ ਪਾਸੇ ਤੁਸੀਂ ਕਹਿੰਦੇ ਹੋ ਕਿ ਸਾਨੂੰ ਇੱਥੇ ਅਲੱਗ ਪਹਿਚਾਣ ਚਾਹੀਦੀ ਆ, ਅਤੇ ਫਿਰ ਉਸ ਪਹਿਚਾਣ ਨੂੰ ਤੁਸੀਂ ਅਪਣਾਉਂਦੇ ਵੀ ਨਹੀਂ, ਅਪਣਾਉਣਾ ਵੀ ਨਹੀਂ ਚਾਹੁੰਦੇ, ਫਿਰ ਕਿਹੜੀ ਪਹਿਚਾਣ ਮੰਗਦੇ ਹੋ ਤੁਸੀਂ, ਦੱਸੋ। ਸੋ ਕਬੂਲ ਕਰੋ ਸੱਚਾਈ ਨੂੰ। ਸਰਕਾਰਾਂ ਨੂੰ ਝੁਕਾਉਣਾ ਤਾਂ ਖਾਲਸੇ ਨੇ ਹੀ ਹੈ, ਅਤੇ ਜਦੋਂ ਤੱਕ ਖਾਲਸੇ ਨਹੀਂ ਬਣ ਜਦੋਂ ਤੱਕ ਉਦੋਂ ਤੱਕ ਜੂਤੇ ਫਿਰਦਾ ਰਹਿਣਾ ਬਾਈ, ਜਿਹੜੀ ਜੋ ਮਰਜ਼ੀ ਕਰੀ ਜਾਓ, ਜਿੰਨੇ ਮਰਜ਼ੀ ਧਰਨੇ ਲਾ ਲਓ, ਜਿੰਨੇ ਮਰਜ਼ੀ ਤੁਸੀਂ ਭਾਸ਼ਣ ਦੇ ਕੇ ਘਰ ਨੂੰ ਚਲੇ ਜਾਓ, ਕੋਈ ਫਰਕ ਨਹੀਂ ਪੈਂਦਾ ਕਿਸੇ ਨੂੰ ਇੱਥੇ, ਠੀਕ ਆ। ਅਤੇ ਜਦੋਂ ਕੰਮ ਚੱਕ ਹੋਣਾ ਉਦੋਂ ਫਿਰ ਖਾਲਸੇ ਨੇ ਹੀ ਚੱਕਣਾ। ਸੋ ਇਸ ਲਈ ਖਾਲਸੇ ਬਣੋ, ਖਾਲਸਾ ਬਣੋ, ਗੁਰੂ ਮਹਾਰਾਜ ਦੀ ਹਜ਼ੂਰੀ ਜਾਓ, ਇਹੀ ਮੇਨ ਚੀਜ਼ ਹੈ। ਇਹ ਤੋਂ ਬਿਨਾਂ ਜੀਰੋ ਆ, ਖੁਆਰ ਤਾਂ ਹੋਏ ਵੀ ਹੈ ਫਿਰ, ਠੀਕ ਆ ਜੀ। ਸੋ ਇੰਨੀਆਂ ਕੁ ਬੇਨਤੀ ਦੀ ਪ੍ਰਵਾਨ ਕਰ ਰਹੇ ਹਾਂ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਸੋ ਗੱਲਾਂ ਵਧੀਆ ਲੱਗਦੀਆਂ ਤਾਂ ਪੱਲੇ ਬੰਨ ਲਓ, ਨਹੀਂ ਛੱਡ ਦਿਓ, ਕੋਈ ਰੌਲਾ ਨਹੀਂ ਹੈ ਇਸ ਚੀਜ਼ ਦਾ। ਮੇਰਾ ਕੰਮ ਹੈ ਸਿਰਫ ਤੁਹਾਨੂੰ ਜਾਣਕਾਰੀ ਦੇਣਾ ਅਤੇ ਹਲੂਣਾ ਦੇਣਾ। ਸੋ ਮਿਲਦੇ ਹਾਂ ਅਗਲੀ ਵੀਡੀਓ, ਜਦੋਂ ਤੱਕ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।